ऑलराइट जी, ਤੇ ਇਸ ਰੀਆਰਡਰ ਨੂੰ ਪਹਿਲਾਂ ਸੋਲਵ ਕਰਦੇ ਹਾਂ। ਸੋਲਵ ਕਰਨ ਲਈ ਸਭ ਤੋਂ ਪਹਿਲੀ ਚੀਜ਼ ਆਪਾਂ ਇਹਨੂੰ ਸਕੀਮ ਐਂਡ ਸਕੈਨ ਕਰਨਾ। ਇਹਨੂੰ ਸਕੀਮ ਐਂਡ ਸਕੈਨ ਕਰਕੇ ਆਪਾਂ ਇਹ ਦੇਖ ਸਕਦੇ ਹਾਂ ਕਿ ਇੱਥੇ ਸੈਟਲਮੈਂਟ ਦੀ ਗੱਲ ਹੋ ਰਹੀ ਹੈ, ਫੂਡ ਦੀ ਗੱਲ ਹੋ ਰਹੀ ਹੈ, ਸਟੋਰੇਜ ਦੀ ਗੱਲ ਹੋ ਰਹੀ ਹੈ, ਨੋਮੈਡਿਕ ਹੰਟਰ ਗੈਦਰਸ ਦੀ ਗੱਲ ਆ, ਫੂਡ ਦੀ ਗੱਲ ਆ, ਵਾਪਸ ਪ੍ਰੋਟੈਕਟ ਦੀ ਗੱਲ ਆ, ਫੂਡ ਦੀ ਗੱਲ ਹੈ, ਸਪੈਸ਼ਲਿਸਟ ਦੀ ਗੱਲ ਆ। ਓਕੇ, ਫੂਡ ਐਂਡ ਸਪੈਸ਼ਲਿਸਟ ਐਂਡ ਨੋਮੈਡਿਕ ਹੰਟਰ ਗੈਦਰਸ ਦੀ ਗੱਲ ਹੋ ਰਹੀ ਹੈ। ਹੁਣ ਅਗਰ ਮੈਨੂੰ ਟੌਪਿਕ ਸੈਂਟੈਂਸ ਲੱਭਣਾ ਹੈ, ਮੈਂ ਹਰ ਸੈਂਟੈਂਸ ਦੀ ਸ਼ੁਰੂਆਤ ਨੂੰ ਪੜ੍ਹ ਕੇ ਦੇਖਦਾ, ਮੈਨੂੰ ਇੱਥੇ ਹੈਂਸ ਮੇ ਬੀ ਕੰਕਲੂਜਨ ਹੈ, ਬਟ ਸਟੋਰਡ ਫੂਡ ਇਜ਼ ਐਸੈਂਸ਼ੀਅਲੀ ਇੰਟਰੋਡਕਸ਼ਨ ਨਹੀਂ ਹੋਗਾ। A separate consequence of a settled existence is that it permits one to store food surpluses, maybe, while some nomadic hunter-gatherers may occasionally bag more food than they can consume in a few days. दोनों ही टॉपिक सेंटेंस हो सकते हैं। ओके, पढ़ के देखते हैं। A separate consequence of a settled existence is that it permits one to store food surpluses, since storage would be pointless if one didn't remain nearby to guard the food. While some nomadic hunter-gatherers may occasionally bag more food than they can consume in a few days, such a bonanza is of little use to them because they cannot protect it. Alright, I think एक general sentence है ਤੇ ਆ ਨੈਕਸਟ ਸੈਂਟੈਂਸ ਹੋਣਾ ਚਾਹੀਦਾ, ਕਿਉਂਕਿ ਗਾਰਡ ਦ ਫੂਡ ਦੀ ਗੱਲ ਹੋ ਰਹੀ ਹੈ। ਗਾਰਡ ਨੂੰ ਫਿਰ ਇਹਨਾਂ ਨੇ ਇੱਥੇ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਹੰਟਰ ਗੈਦਰਰਸ ਇਕੱਠਾ ਕਰਕੇ ਆਪਣੇ ਫੂਡ ਨੂੰ ਬਚਾਉਂਦੇ ਹਨ। ਨੈਕਸਟ ਮੋਸਟ ਲਾਈਕਲੀ ਆ ਸੈਂਟੈਂਸ ਹੋਣਾ ਚਾਹੀਦਾ, ਬਟ ਸਟੋਰਡ ਫੂਡ ਇਜ਼ ਐਸੈਂਸ਼ੀਅਲ ਫॉर ਫੀਡਿੰਗ ਨਾਨ ਫੂਡ ਪ੍ਰੋਡਿਊਸਿੰਗ ਸਪੈਸ਼ਲਿਸਟਸ ਐਂਡ ਸਰਟਨਲੀ ਫॉर ਸਪੋਰਟਿੰਗ ਦ ਹੋਲ ਟਾਊਨਸ ਆਫ them। ਤੇ ਫੂਡ ਨੂੰ ਸਟੋਰ ਕਰਨਾ, ਹਨਾ, ਸਟੋਰੇਜ 'ਚ ਰੱਖਣਾ ਜ਼ਰੂਰੀ ਹੈ। I very likely think that this will be the conclusion, क्योंकि दी शुरुआती hence ना words like overall, hence, thus, therefore, in the end, above all, ਆਪਾਂ ਇਹਨੂੰ ਹਮੇਸ਼ਾ conclusion 'ਚ ਲਾਉਂਦੇ। ਤੇ ਹੁਣ ਅਗਰ ਇੱਥੇ ਦੇਖੋਗੇ ਤੇ ਇੱਥੇ specialist ਹੈ, ਇੱਥੇ ਵੀ specialist ਹੈ, ਠੀਕ ਹੈ ਜੀ। ਤੇ most likely ਇੱਕ ਆ ਜੋੜਾ ਹੈ ਤੇ ਆ ਵੀ ਇੱਕ ਜੋੜਾ ਹੈ। ਦੇਖਦੇ ਹਾਂ confirm ਕਰਕੇ ਸਹੀ ਹੈ ਜਾਂ ਗਲਤ ਹੈ। Alright, as you can see ਇਹ ਪੂਰਾ ਦਾ ਪੂਰਾ ਕਰੈਕਟ ਹੈਗਾ। ਤੇ ਰੀਆਰਡਰ ਸੇ ਹਮੇਸ਼ਾ ਯਾਦ ਰੱਖੋ ਕਿ ਇੱਕ ਹੀ ਟ੍ਰਿਕ ਹੈਗੀ ਆ, ਜੋੜੇ ਬਣਾਉਣ ਦੇ ਲਈ ਵਰਡਸ ਮੈਚ ਹੋਣੇ ਚਾਹੀਦੇ। ਇਹਦੇ ਵਿੱਚ ਆ ਇੱਕ ਜਨਰਲ ਸਟੇਟਮੈਂਟ ਸੀਗਾ ਕਿ ਆਪਾਂ ਫੂਡ ਗਾਰਡ ਕਰਨ ਦੀ ਗੱਲ ਕਰ ਰਹੇ ਹਾਂ, ਹਨਾ, ਜਾਂ ਸਟੋਰਡ ਫੂਡ ਦੀ। ਇਹਦੇ ਵਿੱਚ ਉਹਨੂੰ ਵਿਸਤਾਰ ਵਿੱਚ ਦੱਸਿਆ ਗਿਆ ਕਿ ਹਾਊ ਇਜ਼ ਦੈਟ ਪੋਸੀਬਲ। ਫਿਰ ਇਹਦੇ ਵਿੱਚ ਔਰ ਇਹਦੇ ਵਿੱਚ ਪੈਰ ਬਣਾਉਣ ਦਾ ਇੱਕ ਤਰੀਕਾ ਸੀ ਕਿ ਇੱਥੇ ਸਪੈਸ਼ਲਿਸਟ ਹੈ, ਇਹਦੇ ਵਿੱਚ ਵੀ ਸਪੈਸ਼ਲਿਸਟ ਹਨ। ਸੋ ਗੁੱਡ ਲੱਕ एवरीवन। ਇੱਕ ਗੱਲ ਹਮੇਸ਼ਾ ਯਾਦ ਰੱਖੋ ਕਿ ਰੀਆਰਡਰਸ ਦੇ ਵਿੱਚ ਇਹਨੂੰ ਸਕਿਮ ਐਂਡ ਸਕੈਨ ਕਰਨਾ ਹੈ, ਕਾਮਨ ਵਰਡਸ ਲੱਭਣੇ, ਤਦ ਹੀ ਜੋੜੇ ਬਣੋਗੇ।